ਧਰਤੀ ਤਨ ਹੋਈ, ਤਨ ਹੋਏ ਅੰਬਰ, ਸਭੇ ਦੁੱਖ ਮੁਕੇ। ਸੱਚੇ ਪਾਤਸ਼ਾਹ ਜੀ ਹੱਥ ਬੰਨਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਟੁੱਕੇ। ਸੱਚੇ ਪਾਤਸ਼ਾਹ ਜੀ ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ, ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ, ਪਾਰ ਨਾਨਕ, ਸਭ ਥਾਂ ਇੱਕ ਓਂਕਾਰ ਨਾਨਕ, ਪਾਰ ਨਾਨਕ, ਪਾਰ ਨਾਨਕ, ਸਭ ਥਾਂ ਇੱਕ ਓਂਕਾਰ ਨਾਨਕ। ਚਸ਼ਮਾਏ ਤੂੰ ਰੋਸ਼ਨੀਆਂ ਦੀ ਰੇਖਾਏ, ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਪਰਮ ਭੁਲੇਖਾਏ। ਤੇਰਾ ਸ਼ਬਦ ਸੁਣਾ ਵੈਰਾਗ ਹੋਵੇ। ਆਪਣੇ ਆਪ ਅੰਦਰ ਆਉਣ ਲਈ
ਜੇ ਪ੍ਰਾਣੀ ਹਰਿ ਜਸ ਕਹਿਓ ਨਾਨਕ ਤੇ ਜਸ ਨੀਤ।
ਜਾਣੈ ਸਭੁ ਕੋਇ। ਜੇ ਸਿਮਰਤ ਸੰਕਵੇ ਉਦਾਰੇ ਮਹਲਾ ਪੰਜਵਾ ਹਰਿ ਵਿਸਮਰਤਿ ਪਈਓ ਸਤ ਸੰਤੋ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸਕਾ ਸਬਸ ਪਧਾਰੋ। ਜੇ ਭੁਖ ਆਵੈ ਜੇ ਕੋ ਪੁੰਚੈ ਜਿਸਕਾ ਹੋਇ ਉਧਾਰੋ। ਇਹ ਵਸਤ ਤਨੀ ਨ ਜਾਣਿਆ ਫੇ ਤਰਸ ਕੇ ਹੋਇ ਦਰਦ ਪਿਆ ਮੈਂ ਨਾਮ ਕਹੋਇ ਪੁੱਤਰ ਦੀਪਕ ਜਨਾ
ਸਭ ਸ੍ਰੀ ਰਾਮ ਵੈ ਗਾਵੇ ਪੰਜੋ ਸੰਗ ਰੰਗ ਨਾਵੇ ਮੇਰਾ ਰੀ ਕਰਨਾ ਕੀ ਧਰੀ ਕਮਰੇ ਗਾਵੇ ਸਾਰੀ ਤੇ ਪਾਛੇ ਸੁਣੀ ਆਲਾਪੀ ਸ੍ਰੀ ਰਾਮ ਸੁਣ ਕੋ ਕਾਪੀ ਸਾਲੂ ਸਾਰਗ ਸਾਗਰ ਸਪੁੱਤਰ ਦੇ ਵਿਸ਼ਵਾਸ ਅਨੰਦ ਕਾਰਜ ਪ੍ਰਾਪਤ ਹੋ
ਕਾਰਜਾਂ ਦੀ ਸਫਲਤਾਈਆਂ ਵਾਸਤੇ ਸਭ ਤੋਂ ਪਹਿਲਾਂ ਸਤਿਗੁਰੂ ਜੀ ਬਾਣੀ ਅੰਦਰ ਫਰਮਾਨ ਕਰਦੇ ਸੰਤਾਂ ਦੇ ਕਾਰਜ ਆਪ ਬਲੋਇਆ ਹਰ ਕੰਮ ਕਰਾਵਣ ਆਇਆ ਰਾਮ। ਕਿਉਂਕਿ ਜਦੋਂ ਗੁਰੂ ਚਰਨਾਂ ਅੰਦਰ ਅਸੀਂ ਅਰਦਾਸ ਕਰ ਦਿੰਦੇ ਹਾਂ ਫਿਰ ਆਪਣੇ ਸੇਵਕ ਦੇ ਕਾਰਜ
ਅਤੇ ਜਿਹਨਾਂ ਨੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਧਰਤੀ ਕਿਰਪਾ ਕਰਕੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਉਹਨਾਂ ਦੇ ਕਾਰਨ ਸਤਿਗੁਰੂ ਸੱਚੇ ਪਾਤਸ਼ਾਹ ਹੋਏ ਸਾਜਨ ਹੋਏ ਮੀਤ ਪਿਆਰੇ, ਹੋਏ ਸਾਜਨ ਹੋਏ ਮੀਤ ਪਿਆਰੇ, ਹੋਏ ਸਾਜਨ ਹੋਏ ਮੀਤ ਪਿਆਰੇ, ਹੋਏ ਸਾਜਨ ਜੋ ਹਮਕੋ ਹਰ ਨਾਮ ਜਿਤਾਏ, ਜੋ ਹਮਕੋ ਹਰ ਨਾਮ ਜਿਤਾਏ, ਕੋਈ ਸਾਜਨ ਕੋਈ ਮੀਤ ਪਿਆਰੇ, ਕੋਈ ਸਾਜਨ ਕੋਈ ਮੀਤ ਪਿਆਰੇ, ਕੋਈ ਸਾਜਨ ਜੋ ਹਮਕੋ ਹਰ ਨਾਮ ਚਿਤਾਰੇ, ਜੋ ਹਮਕੋ ਹਰ ਨਾਮ ਚਿਤਾਰੇ, ਕੋਈ ਸਾਜਨ ਕੋਈ ਮੀਤ ਪਿਆਰੇ, ਕੋਈ ਸਾਜਨ ਕੋਈ ਮੀਤ ਪਿਆਰੇ, ਜਾਂ ਕੈ ਦਰਸ ਪਾਪ ਕੋਟ ਜਾਂ ਕੈ ਦਰਸ ਪਾਪ ਕੋਟ ਤਾਰੇ, ਪੇਟਤ ਸੰਗ ਇਹ ਭਵ ਜਲ ਤਾਰੇ, ਪੇਟਤ ਸੰਗ ਇਹ ਭਵ ਜਲ ਤਾਰੇ, ਪਵ ਜਲ ਤਾਰੇ, ਕੋਈ ਸਾਜਨ ਕੋਈ ਪ੍ਰੀਤ ਪਿਆਰੇ, ਹੋਰ ਸਵਾਗਤ ਅਰਜਨ ਆਪ ਦਾ ਰਾਗ ਆਇਆ, ਅਰਜਨ ਨੇ ਗੁਰਬਾਣੀ ਦੁਆਰਾ ਬਾਣੀ ਦੁਆਰਾ ਪੱਤਰ ਭੇਜਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੋਲ, ਪਹਿਲਾ ਪੱਤਰ ਭੇਜਿਆ ਉਹਦੇ ਅੰਦਰ ਏਕਾ ਪਾਇਆ ਹੋਇਆ ਸੀ, ਫਿਰ ਦੂਆ ਪੱਤਰ ਭੇਜਿਆ ਉਹਦੇ ਅੰਦਰ ਦੂਆ ਪਾਇਆ ਹੋਇਆ ਸੀ, ਫਿਰ ਤੀਆ ਪੱਤਰ ਭੇਜਿਆ ਉਹਦੇ ਅੰਦਰ ਤੀਆ ਪਾਇਆ ਹੋਇਆ ਸੀ, ਇਹ ਬਚਨ ਲਿਖ ਲਿਖ ਕੇ ਭੇਜੇ ਜਦੋਂ ਤੀਆ ਪੱਤਰ
ਤਾਂ ਗੁਰੂ ਰਾਮਦਾਸ ਮਹਾਰਾਜ ਇਹਨਾਂ ਦੇ ਪਾਵਨ ਦਰਬਾਰ ਅੰਦਰ ਪਹੁੰਚੇ ਆ। ਉਸ ਵਕਤ ਮੇਵੜੇ ਸਿੱਖ ਨੂੰ ਅਰਜਨ ਨੇ ਪੱਕਿਆ ਕੀਤਾ ਹੋਇਆ ਗੁਰੂ ਦੇ ਸਿੱਖਾ ਜਿਸ ਗੁਰੂ ਦੇ ਪਿਆਰੀ ਨੂੰ ਪਹਿਲਾਂ ਅੰਦਰ ਚਿੱਠੀਆਂ ਦੇ ਕੇ ਭੇਜੀਆਂ, ਉਹ ਚਿੱਠੀਆਂ ਗੁਰੂ ਤੱਕ ਪਹੁੰਚੀਆਂ ਨਾ। ਆ ਜਿਹੜਾ ਪੱਤਰ ਹੈ ਤਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰੇ ਤੇ ਵੀਰ ਪਛਾਣ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਪੱਤਰ ਚਿੱਠੀ ਪੜ੍ਹ ਕੇ ਵੇਖਣਾ ਕੀਤੀ, ਸਭ ਤੋਂ ਪਹਿਲਾਂ ਉੱਤੇ ਤੀਆ ਅੰਕ ਪਾਇਆ ਹੋਇਆ ਸੀ। ਤੀਏ ਅੰਕ ਤੋਂ ਇਹ ਸਤਿਗੁਰਾਂ ਨੇ ਭਾਈ ਗੁਰਧੀਆਂ ਨੂੰ ਪੁੱਛਿਆ, ਭਾਈ ਗੁਰਧੀਆ ਦੋ ਚਿੱਠੀਆਂ ਅਰਜਨ ਦੇ ਹੱਥ ਲਿਖਤ ਇੱਥੇ ਪਹਿਲਾਂ ਵੀ ਆਈਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਗੁਰੂ ਦੀ ਸੰਗਤ ਨੂੰ ਬੇਨਤੀ ਕੀਤੀ। ਬੰਦਾਂ ਦਾ ਸ਼ਬਦ ਹੈ ਇਹਦੇ ਨਾਲ ਰਜਾ ਯੋਗ ਦਾ ਸ਼ਬਦ ਇਹ ਮਨ ਹੋਰ ਜਾਣਿਆ ਜਾਣੇ ਕਿਆ ਬੰਦਾਂ ਦੇ ਸ਼ਬਦ ਸੰਪੂਰਨ ਸਾਹਿਬ ਹੈ। ਭਾਈ ਗੁਰਸਿੰਘ ਚਾਹੁੰਦਾ ਸੀ ਗੁਰਤਾ ਗਤੀ ਤੱਕ ਮੈਨੂੰ ਪ੍ਰਾਪਤ ਹੋ ਜਾਵੇ, ਪਰ ਇਹ ਗੁਰੂ ਰਾਮ ਪਾਤਸ਼ਾਹ ਨੇ ਵਚਨ ਕੀਤਾ, ਮਹਾਂਜੋ ਨੇ ਸੰਸਾਰ ਕਰ ਦਿੱਤਾ ਤੇ ਸੰਤਾਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਹਨੂੰ ਲੋਕ ਅਰਜਨ ਸਾਹਿਬ ਦੇ ਮੁਕਾਬਲੇ ਸੀ ਉਸ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਬਾਬਾ ਬੁੱਢਾ ਜੀ ਵਰਗੇ ਸਿਆਣੇ ਗੁਰੂ ਜੀ ਸਿਆਣੇ ਉਹਨਾਂ ਦੇ ਸਤਿਕਾਰ ਨੂੰ ਵਿਆਹ ਕਰਕੇ ਪੰਜ ਪੈਸੇ ਤੇ ਇੱਕ ਮਾਲੀਅਰ
ਸਵੈ ਪਵਿੱਤਰ ਹੋ ਜਾਂਦਾ ਹੈ। ਸਤਿਗੁਰ ਜੀ ਫਰਮਾਨ ਕਰਦੇ ਹੈ ਸਾਧ ਧਰਤ ਪੈਰੀ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ ਆਰਵਾਈ ਹੈ ਅਰਦਾਸ ਮੰਗੀ। ਸਤਿਗੁਰ ਜੀ ਫਰਮਾਨ ਕਰਦੇ ਹੈ ਆਪਣੇ ਸੇਵਕ ਕੀ ਰਾਮ ਕਰੀ ਮਹਲਾ ਤੀਜਾ ਸਰਵਪ੍ਰਸਾਦ ਅਨੰਤ ਪਿਆ ਮੇਰੀ ਮਾਏ ਸਤਿ
ਵਡਿਆਈ ਕੋਈ ਨਾਮ ਨਾ ਜਾਣੈ ਮੇਰਾ ਵਾਹਿਗੁਰੂ ਜੀ ਵਾਹਿਗੁਰੂ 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 ਜੀ ਇੱਕ ਓਮਕਾਰ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਮਤ ਗੁਰ ਤੇ ਮਰਦਾਸ ਰਾਮਦਾਸੀ ਹਨੂੰਮਾਨ ਜੀ ਸਹਾਇ ਅਰਜਨ ਹਰ ਭੂਮਿਨੋ ਸਿਮਰ ਸ੍ਰੀ ਅਰਾਏ ਸ੍ਰੀ ਹਰਿ ਕ੍ਰਿਸ਼ਨ ਜੀ ਕੇ ਅੱਗੇ ਜਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਕਰਨਾਉਣ ਦਾ ਵਿਤਾਏ ਸਤ ਹਨੂੰਮਾਨ ਜੀ ਸਾਹਿਬ ਇਸਮੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿ ਹਨੂੰਮਾਨ ਜੀ ਸਹਾਇ ਦਸਾਂ ਪਾਤਸ਼ਾਹਾਂ ਦੇ ਆਤਮਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਾਰਿਓ ਕੇ ਅੰਤਰ ਕੇ ਬੋਲ ਜੀ ਪੰਜ ਪਿਆਰੇ ਗ੍ਰੰਥ ਸਾਹਿਬ ਜਾਦੀ ਜਾਦੀ ਕੇ ਰਤਨਾਂ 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 ਮੇਰਾ ਬੰਦ ਪਿਆਰੇ ਨਾਮ ਰਤੇ ਨਾਮ ਰਤੇ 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 ਦਰਸ਼ਕਾਂ ਤੇ ਖੜੇ ਸਨ ਤਾਰਿਆਂ ਨਾਲ ਗੁਰਾਲੇ ਇੱਕ ਸਾਹ ਸਵਾਸਨ ਸਤਿਗੁਰੂ ਵਾਲੇ ਸ਼ਰਨ ਕਰੇਗਾ ਤਾਂ ਇਹ ਕਪਾਈ ਦਾ ਧਿਆਨ ਤੇ ਬਲ ਦੇ ਪੰਜਾਂ ਤਖਤਾਂ ਸਰਬਾਤ ਨੂੰ ਵਾਰਿਆਂ ਦਾ ਧਿਆਨ ਤੇ ਬਲ ਦੇ ਸੁੰਦਰ ਪਛਾਕੇ ਅਰਪਣ ਕੀਤੇ ਪਰਿਵਾਰ ਦੀ ਭੇਡ ਦਰ ਤੇ ਪਰਿਵਾਰ ਪ੍ਰਣੀ ਲੋਕ ਰੋਪੜ ਦੇ ਟੱਕਣੇ ਜਿੱਤ ਤੇ ਮਾਣ ਬਖਸ਼ ਕਰਨਾ ਸਤਿਗੁਰੂ ਜੀ ਖੁਸ਼ੀਆਂ ਭਰੇ ਸਮਾਗਮ ਅੰਦਰ ਪੰਚਵੇਂ ਕੜਾਹ ਪ੍ਰਸ਼ਾਦੀਆਂ ਦੇਗਾ ਹੈਦਰਾਬਾਦ ਜੀ ਵਾਹਿਗੁਰੂ ਨੜੇ ਸੰਤਾਂ ਨੇ ਚੱਲ ਕੇ ਹਾਜ਼ਰੀਆਂ ਭਰੀਆਂ ਨੇ ਸਭ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀ ਆਪ ਜੀ ਕਰੋ ਕਿਰਪਾ ਕੱਲ ਆਹੀ ਫਰਮਾਨ ਬਖਸ਼ ਕਰਕੇ ਸੰਗਤ ਨੂੰ ਕਿਰਦਾਰ ਕਰੋ ਨਾਨਕ ਨਾਮ ਚੜ੍ਹਦੀ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਗੀ ਦੇ ਮਿਲ ਬੋਚ ਹੈ ਬੋਚ ਮੈਲੇ ਖਾਲਸਾ ਕੋਏ ਮਿਲੇਗੇ ਬਚੇ ਸ਼ਰਨ ਜੋ ਹੋਏ ਜਹਾਜ ਹੈ ਚੜੇ ਸੁਤਰੇ ਪਾਰ ਸਰਦਾ ਕਰ ਸੇਵੰਦੇ ਗੁਰਬਾਰਿਓ ਤਾਰਨ ਹਾਰ ਸਰਦਾ ਕਰ ਸੇਵੰਦੇ ਗੁਰਬਾਰਿਓ ਤਾਰਨ ਹਾਰ
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਸ੍ਰੀ ਵਾਹਿਗੁਰੂ ਸਾਹਿਬ ਜੀ ਧਰਜੀ ਹਰੇਕ ਟੇਕ ਦੋ ਨਾਨਕ ਨਾਮ ਧਿਆਈਐ ਕਰ ਜਾਵੇ ਆਸ ਲਗ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਮਕ ਏਕ ਵਰ ਨਾਮ ਦੇ ਮੇਰਾ ਮਨ ਤਨ ਸ਼ੀਤਲ
ਜਾਂ ਕਾ ਸ਼ਬਦ ਸੁਨਤ ਸੁਖ ਸਾਰੇ ਜਾਂ ਕਾ ਸ਼ਬਦ ਸੁਨਤ ਸੁਖ ਸਾਰੇ ਜਾਂ ਕੀ ਟਹਿਲ ਜਮ ਦੂਤ ਪਿਧਾਰੇ ਜਾਂ ਕੀ ਟਹਿਲ ਜਮ ਦੂਤ ਪਿਧਾਰੇ ਜਮ ਦੂਤ ਪਿਧਾਰੇ ਕੋਈ ਸਾਜਨ ਕੋਈ ਮੀਤ ਪਿਆਰੇ ਕੋਈ ਸਾਜਨ ਕੋਈ ਮੀਤ ਪਿਆਰੇ ਕੋਈ ਸਾਜਨ ਜਾਂ ਕੀ ਤੀਰਕ ਇਸ ਮਨੇ ਸਧਾਰੇ ਜਾਂ ਕੀ ਤੀਰਕ ਇਸ ਮਨੇ ਸਧਾਰੇ ਜਾਂ ਕੈ ਸਿਮਰਨ ਮੁਖ ਉਜਲਾਰੇ ਜਾਂ ਕੈ ਸਿਮਰਨ ਮੁਖ ਉਜਲਾ